ਤੇ ਹੁਣ ਆਪਾਂ ਡਰੋਨ ਉਡਾਵਾਂਗੇ ਤੇ ਜਿਹੜੀ ਆਤਿਸ਼ਬਾਜ਼ੀ ਹੋਏਗੀ ਉਹ ਤੁਸੀਂ ਇਹ ਫਸਟ ਟਾਈਮ ਮੇਰੇ ਹਿਸਾਬ ਨਾਲ ਮੈਂ YouTube 'ਚ ਨਹੀਂ ਦੇਖੀ ਅਜੇ ਤੱਕ। ਤੁਸੀਂ ਡਰੋਨ ਸ਼ਾਟ ਮੈਨੂੰ ਪਤਾ ਹੈ ਸਭ ਨੂੰ ਬਹੁਤ ਪਸੰਦ ਆਏ ਹੋਣਗੇ ਡਰੋਨ ਸ਼ਾਟ ਤੇ ਇੰਨੇ ਵਧੀਆ ਤਰੀਕੇ ਨਾਲ ਡਰੋਨ ਸ਼ਾਟ ਮੈਂ ਪਹਿਲੇ ਕਦੀ ਗੋਲਡਨ ਟੈਂਪਲ ਮੈਂ ਸੋਚਿਆ ਨਹੀਂ ਸੀਗਾ ਦਰਬਾਰ ਸਾਹਿਬ ਲਵਾਂਗਾ ਤੇ ਹੁਣ ਅਸੀਂ ਚੱਲਦੇ ਹਾਂ ਵਾਪਸ ਅੰਦਰ ਤੇ ਹੋਪ ਹੈ ਤੁਹਾਨੂੰ ਇਹ ਡਰੋਨ ਸ਼ਾਟ ਬਹੁਤ ਪਸੰਦ ਆਏਗਾ।